जमुआ सिरजिया
लपिया परवेदीगा जमुना
जिन ए जमुआ सिरजिया सुजपिया परवेदिगा सुजपिया परवेदिगा जिन ए जमुआ सिरजिया सो जपिया परवदगार डरिए ता जे किछ आप दुखी चे डरिए ता जे किछ आप दुखी चे सब करता अपनी कला वदाए सब करता अपनी कला वदाए कबीर मेरी बुद्ध का जमना करे तिस्कार सिख मत सब बुद्ध तुम्हारी सिख मत सब बुद्ध तुम्हारी मंदिर छावा तेरे तुझ बिन अवर न जाना मेरे साहबा तुझ बिन अवर न जाना मेरे साहिबा गुण गावा नित तेरे सो जपिया परवदगार गुण गावा नित तेरे जी जंत सब शरण तुम्हारी सर्व चिंत तुद पासे जो तुद भावे सोई चंगा सब बुद्ध तुम्हारी
बुद्ध दा मेन फंक्शन है। बुद्ध विच मत प्रवेश कर दी है, जिन्हों असी गुरमत जा मनमत आखने हैं। जड़ी गुरु कोलों जा समाज कोलों मनुख लेंदा है, वो बुद्धि विच प्रवेश कर दी है। जड़ा गुरु कोलों सिख्या लेंदा है, ओ मत गुर की मत तू ले आने, जा मत विच रतन जवाहर मानक, जे एक गुर की सिख सुनी ओ सिख्या मत बन के बुद्धि विच प्रवेश कर दे। उस मत राही विचार राही विहार पैदा होंदे ने, जिन्हों असी कर्म आखने हैं। विहार कर्म कर्म ही मनुख दे जीवन दा चंगे मंदे दा एक प्रमाण ने। जो जे कर्म करदा उन्नू ओहो जे आख्या जांदा। चंगे कर्म करन वाले नू लोग नेक आखदे ने, ते माड़े कर्म करन वाले तो लोग नफरत करदे ने, बुरा आखदे ने। पर कर्मां दा आरंभ बेस बुद्धि है। पर केड़ी अजीब गल है, मेरे मालिक ने जदों मनुखी जीवन या जीव दा जीव बनाया है ना, मैं कई बार अर्ज कीती उनके दो हिस्से ने, कुछ सथूर ते कुछ सूक्ष्म। जेड़ा जीवन दा सथूर हिस्सा है माता पिता नूं सौंप दिता है, इसलिए गुरबाणी ने आख दिता मिल मात पिता पिंड कमाया। पिंड शरीर दिसन वाला सथूल हिस्सा। ते मैं कई बार अर्ज करदा भी सूक्ष्म हिस्सा माता पिता नूं नहीं सौंपिया, और नहीं सौंपिया। माता पिता पिंड कमा सकते ने, माता पिता उस पिंड विच जान नहीं पा सकते, उन्दे विच जीव नहीं पा सकते। ओ मेरे मालिक ने अपने कोल रखे, सूक्ष्म जिन्ना हिस्सा है ओ अपने कोल रखे। गुरबाणी दी दो लाइनां ने मैं सांझियां करां। गुरु कहंदे ने पवन पानी अग्नि का मेल, पौन हवा पानी ते अग्नि। वैसे तो गुरमत विच बड़ा क्लियर है कि पंच तत् कर तो दी सृष्टि सब साजी, धरती ते आसमान दो ओ भी ने। पर जेड़ी चीज अंदर है ओ है पवन पानी ते अग्नि, जिंदा फंक्शन है। पर इनकी अगली लाइन पढ़ियो, गुरु कहते पवन पानी
अग्नि का मेल। ये तो बन गया शरीर, पर इस शरीर की खेड किवें शुरू हुई, जीवन किवें शुरू होया। चंचल चपल बुद्ध का खेल, बुद्धि का खेल शुरू होया, उनका फंक्शन शुरू होया। हुण जदों शरीर ने जन्म, जदों शरीर पैदा होया उदों इहदे विच बुद्ध नहीं सी। जदों शरीर दी बनतर बनी उदों दे विच बुद्ध नहीं सी, उदों इहदे विच मन भी नहीं सी। जदों शरीर दी बनतर माता दे गर्भ विच बनी उदों इहदे विच बुद्ध नहीं सी, उदों इहदे विच मन भी नहीं सी। केड़ी अजीब गल है, गुरु ने बाणी अंदर कोई गल छुपा के नहीं रखी। सुरती चेतनता, चेतनता भी नहीं सी, ना सुरत सी चेतनता सी, ना बुद्ध सी ना मन सी। ये तीनों चीजां प्रोवाइड करने लई मां बाप की कोई ड्यूटी नहीं, उनका काम केवल शरीर की बनतर ते समाप्त है, सीमित है। पर केड़ी अजीब गल है, खेल जीवन का सारा बुद्ध ते खलोता है। शरीर ते नहीं, शरीर कुछ भी नहीं जी, अंदर चेतनता बुद्धि। और केड़ी अजीब गल है, गुरु ने केड़ा स्पष्ट एक लफज वरत्या, श्री जपजी साहब की पौड़ी जिहड़ी है सरमखंड की, वह जरा पढ़ो। श्री जपजी साहब की पौड़ी जिहड़ी सरमखंड की है ना, पांच खंडां दा जिक्र है उत्थे, धर्मखंड, ज्ञान खंड, शर्मखंड, कर्मखंड ते सचखंड। उहदे विच शर्मखंड दी जिहड़ी पौड़ी है ना, उह पढ़ो। गुरु कहिंदे शर्मखंड की बाणी रूप, कोई भी चीज रूपमान करनी है, कोई बनानी है ता शर्म चाहिए, उद्यम चाहिए। उद्यम बिना कोई चीज नहीं बनती। पर केड़ी अजीब गल है, मेरे मालिक ने शर्मखंड का वो सारा नजारा, शर्मखंड का सारा डिपार्टमेंट अपने हाथ रख लिया, ते आख्या जिहड़ा स्थूल स्वरूप है वह तो माता पिता क्रिएट करेंगे, पर उनके विच जिहड़ा सूक्ष्म चीज रखनी है, क्योंकि हमेशा स्थूल चीज नूं बनाउणा सौखा हुंदा है, सूक्ष्म नूं बनाना औखा हुंदा है, वह मुश्किलां आउंदियां ने। बड़ी सूक्ष्म बिरती नाल सूक्ष्म चीज नूं कड़िया जांदा है। जपजी साहब विच गुरु आखदे ने शर्मखंड की बाणी रूप, तिथे काड़त घड़ी मौत अनूप। कैसा डिपार्टमेंट है, उनका नाम शर्मखंड,
ਉੱਥੇ ਘਾੜਤ ਘੜੀ ਜਾਂਦੀ ਹੈ, ਕੁਝ ਬਣਾਇਆ ਜਾਂਦਾ, ਕੁਝ ਸਿਰਜਿਆ ਜਾਂਦਾ, ਤੇ ਸਿਰਜਿਆ ਵੀ ਉਹ ਕੁਝ ਜਾਂਦਾ ਜੋ ਆਮ ਲੋਕ ਨਹੀਂ ਸਿਰਜ ਸਕਦੇ। ਬਹੁਤ ਅਨੂਪ, ਬੜਾ ਖੂਬਸੂਰਤ, ਬੜਾ ਸੁੰਦਰ, ਬੜਾ ਅਜੀਬ ਬਾਣੀ ਦਾ ਫੈਸਲਾ। ਕਿੱਥੇ ਕਾਣਤ ਘੜੀਏ ਬਹੁਤ ਅਨੂਪ, ਤਾਕੀਆਂ ਗੱਲਾਂ ਕਥੀਆਂ ਨਾ ਜਾਏ। ਉਸ ਸ਼ਰਮਖੰਡ ਦੀ ਗੱਲ ਕਰਨੀ, ਉਹਦੀ ਤਾਰੀਫ ਕਰਨੀ, ਉਹਦੀ ਪਰਿਭਾਸ਼ਾ ਕਰਨੀ ਕੋਈ ਆਸਾਨ ਨਹੀਂ। ਰੱਬ ਦਾ ਡਿਪਾਰਟਮੈਂਟ ਹੈ ਔਰ ਸੂਖਸ਼ਮ ਚੀਜ਼ ਬਣਾਉਣ ਦਾ ਹੈ, ਜਿਹੜੀ ਸੂਖਸ਼ਮ ਉਹਨੇ ਆਪਣੇ ਹੱਥ ਰੱਖ ਲਈ ਹੈ। ਉਹ ਸੰਸਾਰ ਦੇ ਕਿਸੇ ਮਨੁੱਖ ਨੂੰ ਨਹੀਂ ਹੱਕ ਦਿੱਤਾ, ਮਾਤਾ ਪਿਤਾ ਨੂੰ ਵੀ ਹੱਕ ਨਹੀਂ ਕਿ ਤੂੰ ਬਣਾ ਲੈ, ਉਹ ਰੱਬ ਨੇ ਆਪਣੇ ਹੱਥ ਰੱਖੀ। ਤਾਂ ਕਿ ਗੱਲਾਂ ਕਥੀਆਂ ਨਾ ਜਾਏ, ਉਹ ਸ਼ਰਮਖੰਡ ਦੀ ਗੱਲ, ਉਹਦੀ ਕਹਾਣੀ, ਉਹਦੀ ਪਰਿਭਾਸ਼ਾ ਕਰਨੀ ਸੌਖੀ ਨਹੀਂ। ਜੇ ਕੋ ਕਹੇ ਪਿੱਛੇ ਪਛਤਾਏ, ਜੇ ਕੋਈ ਉਹਦੀ ਗੱਲ ਕਰਕੇ ਪਰਿਭਾਸ਼ਾ ਕਰਨੀ ਵਿੱਚ ਆਏ, ਉਹਨੂੰ ਪਛਤਾਉਣਾ ਹੀ ਪਵੇਗਾ ਕਿ ਮੈਂ ਗਲਤੀ ਕੀਤੀ ਹੈ, ਤਾਂ ਉਸ ਤੋਂ ਬਹੁਤ ਵੱਡੀ ਗੱਲ ਹੈ ਜਿਹੜੀ ਮੈਂ ਸੋਚੀ ਬੈਠਾ। ਤਾਂ ਕਿ ਇਹ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਹਿੰਦੇ ਨੇ ਉਸ ਸ਼ਰਮਖੰਡ ਦੇ ਵਿੱਚ ਜਿੱਥੇ ਘਾੜਤ ਘੜੀ ਜਾਂਦੀ ਹੈ, ਕਿਹੜੀ ਚੀਜ਼ ਦੀ? ਲਓ, ਉਹਦੇ ਸ਼ਰਮਖੰਡ ਦੇ ਡਿਪਾਰਟਮੈਂਟ ਵਿੱਚ ਕੀ ਘੜਿਆ ਜਾਂਦਾ ਹੈ? ਕਹਿਣ ਲੱਗੇ, ਤਿੱਥੇ ਘੜੀ ਹੈ ਸੁਰਤ ਮਤ ਮਨ ਬੁੱਧ। ਚਾਰ ਚੀਜ਼ਾਂ, ਹੁਣ ਚਾਰੇ ਵੀ ਸੂਖਸ਼ਮ ਨੇ। ਸੁਰਤ ਜਿਹੜੀ ਹੈ ਉਹ ਵੀ ਸੂਖਸ਼ਮ ਹੈ, ਹੋਸ਼, ਚੇਤਨਤਾ। ਕੋਈ ਮਨੁੱਖ ਬੇਹੋਸ਼ ਹੋ ਜਾਏ, ਹੋਸ਼ ਰਹਿਤ ਚੇਤਨਤਾ ਗੁਆ ਪਵੇ, ਉਹਨੂੰ ਆਪਾਂ ਕਹਿੰਦੇ ਹਾਂ ਦੀ ਸੁਰਤ ਚਲੀ ਗਈ, ਬੇਹੋਸ਼ ਹੋ ਗਿਆ, ਹੁਣ ਹੋਸ਼ ਨਹੀਂ ਹੈ ਨਾ। ਤੇ ਜਦੋਂ ਹੋਸ਼ ਆ ਜਾਏ ਉਦੋਂ ਕੀ ਕਹਿੰਦੇ? ਸੁਰਤ ਆ ਗਈ, ਇਹਨੂੰ ਹੋਸ਼ ਆ ਗਈ, ਇੰਨੀ ਸੂਖਸ਼ਮ, ਨਾ ਜਾਂਦੀ ਦਿਸੀ ਨਾ ਆਉਂਦੀ ਦਿਸੀ, ਇੰਨੀ ਸੂਖਸ਼ਮ, ਨਾ ਜਾਂਦੀ ਦਿਸੀ ਨਾ ਆਉਂਦੀ ਦਿਸੀ, ਕਦੋਂ ਕਿਸ ਰਸਤੇ ਚਲੀ ਗਈ, ਕਿਸ ਰਸਤੇ ਆ ਗਈ, ਕੁਛ ਇੰਨੀ ਸੂਖਸ਼ਮ। ਤੇ ਰੱਬ ਦੇ ਉਸ ਡਿਪਾਰਟਮੈਂਟ ਵਿੱਚ ਜਿਹਨੂੰ ਸ਼ਰਮਖੰਡ ਆਖਦੇ ਨੇ, ਘੜਿਆ ਹੀ ਜਾਂਦਾ ਜੋ ਕੁਝ ਸੂਖਸ਼ਮ ਹੋਵੇ, ਜੋ ਬਾਹਰ ਨਾ ਬਣ ਸਕਦਾ ਹੋਵੇ, ਜਿਹਨੂੰ ਮਾਤਾ ਪਿਤਾ ਨਾ ਬਣਾ ਸਕਦੇ ਹੋ। ਗੁਰੂ ਕਹਿਣ ਲੱਗੇ, ਤਿੱਥੇ ਘੜੀ ਹੈ ਸੁਰਤ ਮਤ ਮਨ ਬੁੱਧ। ਹੁਣ ਚਾਰੋਂ ਚੀਜ਼ਾਂ ਦੇਖਿਓ, ਇਹਨਾਂ ਵਿੱਚੋਂ ਕੋਈ ਵੀ ਸਥੂਲ ਨਹੀਂ। ਮਤ ਜਿਹੜੀ ਹੈ ਉਹ ਵੀ ਸੂਖਸ਼ਮ ਹੈ। ਬੱਚਾ ਸਕੂਲ ਜਾਂਦਾ ਮਤ ਲੈਣੀ ਜਾਂਦਾ, ਪਰ ਲੈ ਕੇ ਆਉਂਦਾ ਕਿ ਨਹੀਂ ਆਉਂਦਾ ਕੋਈ ਦਿਸਦਾ? ਸੂਖਸ਼ਮ ਹੈ। ਦੋਸਤਾਂ ਕੋਲੋਂ ਮਤ ਲੈ ਆਉਂਦਾ ਹੈ, ਚੰਗੀ ਜਾਂ ਮੰਦੀ ਕੋਈ ਦੇਖ ਨਹੀਂ ਸਕਦਾ, ਕਿਉਂਕਿ ਮਤ ਦਾ ਪਤਾ ਕਰਮ ਤੇ ਜਾ ਕੇ ਲੱਗਣਾ ਹੈ, ਕਿਉਂਕਿ ਕਰਮ ਖੰਡ ਨੇ ਰਿਜ਼ਲਟ ਦੇ ਕੇ ਉਹਨੂੰ ਸੱਚ ਖੰਡ ਤੱਕ ਪਹੁੰਚਾਉਣਾ ਹੈ। ਇਸ ਲਈ ਅਗਲੇ ਸਲੋਕ ਵਿੱਚ ਇੱਕ ਗੱਲ ਕਹਿ ਦਿੱਤੀ, ਜਿਉਂ ਜਿਉਂ ਭਗਤ ਕਬੀਰ ਕੀ ਤਿਉਂ ਤਿਉਂ ਰਾਮ ਨਿਵਾਸ, ਤੂੰ ਤੂੰ ਕਰਤਾ ਤੂੰ ਹੁਆ। ਕਰਮ ਨੇ
ਕਰਮ ਖੰਡ ਨੇ ਜਾ ਕੇ ਸੱਚ ਖੰਡ ਤੱਕ ਪਹੁੰਚਾਉਣਾ ਹੈ ਜਿੱਥੇ ਨਿਰੰਕਾਰ ਵਸਦਾ ਹੈ। ਸੱਚ ਖੰਡ ਵਸੇ ਨਿਰੰਕਾਰ, ਨੇੜਤਾ ਪੈਦਾ ਕਰਨੀ ਹੈ। ਜਿਉਂ ਜਿਉਂ ਭਗਤ ਕਬੀਰ ਕੀ ਤਿਉਂ ਤਿਉਂ ਰਾਮ ਨਿਵਾਸ। ਪਰ ਕਰਮ ਜਿਹੜਾ ਹੈ ਉਹ ਉਹਦਾ ਬੇਸ ਬੁੱਧੀ ਹੈ। ਬੁੱਧੀ ਵਿੱਚੋਂ ਮਤ, ਬੁੱਧੀ ਵਿੱਚ ਮਤ ਟਿਕਣੀ ਹੈ, ਮਤ ਵਿੱਚ ਵਿਚਾਰ ਹੋਣੇ ਨੇ, ਵਿਚਾਰ ਵਿੱਚੋਂ ਵਿਹਾਰ ਕਰਮ ਹੋਣੇ ਨੇ, ਕਰਮ ਵਿੱਚੋਂ ਸੱਚਖੰਡ ਤੇ ਪਹੁੰਚ ਹੋਣੀ। ਜਿਹਦੇ ਕਰਮ ਚੰਗੇ ਨਹੀਂ, ਜਿਹੜਾ ਕਰਮਾਂ ਨੂੰ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਿਆ ਉਹ ਸੱਚਖੰਡ ਤੱਕ ਕਿਵੇਂ ਪਹੁੰਚੇਗਾ। ਇਸ ਲਈ ਇੱਕ ਖਿਆਲ ਕਰਿਓ, ਇਹ ਸਾਰੀਆਂ ਚੀਜ਼ਾਂ ਸੂਖਸ਼ਮ ਨੇ। ਸੁਰਤ ਮਤ, ਮਤ ਵੀ ਸੂਖਸ਼ਮ ਹੈ ਅਤੇ ਮਨ ਵੀ ਸੂਖਸ਼ਮ ਹੈ। ਮਨ ਕਿਸੇ ਨੇ ਕਦੀ ਵੇਖਿਆ ਸੀ ਕਿ ਕੋਈ, ਪਿਛਲੇ ਦਿਨਾਂ 'ਚ ਵੀ ਇੱਕ ਦੋ ਸਲੋਕ ਇਸ ਕਿਸਮ ਦੇ ਵਿਚਾਰ ਦੇ ਆ ਚੁੱਕੇ ਨੇ ਕਿ ਮਨ ਵਿੱਚ ਨਿਰੰਕਾਰ ਦਾ ਵਾਸਾ ਹੈ, ਤਨ ਮੈਂ ਮਨੂੰਗਾ, ਮਨ ਮੈਂ ਸੱਚ ਹਾਂ। ਪਰ ਨਾ ਕਿਸੇ ਨੇ ਮਨ ਵੇਖਿਆ, ਨਾ ਮਨ ਵਿੱਚ ਵਸਣ ਵਾਲਾ ਵੇਖਿਆ, ਕਿਉਂਕਿ ਉਹ ਆਪ ਸੂਖਸ਼ਮ ਹੈ। ਇਸ ਲਈ ਉਹਨੇ ਸਾਰੀ ਡਿਊਟੀ, ਸਾਰੀ ਕ੍ਰੀਏਸ਼ਨ ਜਿਹੜੀ ਸੂਖਸ਼ਮ ਸੀ ਉਹਨੇ ਆਪਣੇ ਹੱਥ ਰੱਖ ਲਈ, ਸਰੀਰ ਨਹੀਂ ਰੱਖਿਆ। ਸੂਖਸ਼ਮ ਕ੍ਰੀਏਸ਼ਨ, ਅਤੇ ਸੂਖਸ਼ਮ ਕਿਹੜੀ ਸੀ? ਸੁਰਤ, ਮਤ, ਮਨ ਅਤੇ ਬੁੱਧ, ਇਹ ਚਾਰੋਂ ਚੀਜ਼ਾਂ ਸੂਖਸ਼ਮ। ਅਤੇ ਉਹਦੀ ਆਪਣੇ ਆਪਣੀ ਇੰਡਸਟਰੀ ਵਿੱਚ ਘੜੀਆਂ ਜਾਂਦੀਆਂ ਨੇ। ਕਿੱਥੇ ਘੜੀ ਹੈ ਸੁਰਤ ਮਤ ਮਨ ਬੁੱਧ, ਕਿੱਥੇ ਘੜੀ ਹੈ ਸੁਰਾਂ ਸਿੱਧਾਂ ਕੀ ਸੁਧ। ਸੁਧ ਕਹਿੰਦੇ ਨੇ ਗਿਆਨ ਨੂੰ। ਉੱਥੇ ਘੜਿਆ ਜਾਂਦਾ ਦੇਵਤਿਆਂ ਦਾ ਗਿਆਨ, ਉੱਥੇ ਦੇਵਤਿਆਂ ਦਾ ਗਿਆਨ, ਭਾਵ ਚੰਗੇ ਮਨੁੱਖਾਂ ਨੇ ਜੇ ਚੰਗੇ ਕਰਮਾਂ ਵੱਲ ਜੁੜਨਾ ਹੋਵੇ ਤੇ ਉਹ ਉਸ ਗਿਆਨ ਰੂਪੀ ਖੰਡ ਵਿੱਚ ਪਹੁੰਚ ਜਾਂਦੇ ਨੇ। ਸਿੱਧਾਂ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਿੱਧ ਕੀਤਾ ਹੈ, ਪਰਵਾਨ ਚੜੇ ਨੇ, ਉਹ ਸਾਰੀ ਵਾਕਫੀਅਤ, ਉਹ ਸਾਰੀ ਬੁਝਾਰਤ ਬੁੱਝਣ ਦਾ ਟਿਕਾਣਾ ਜਿਹੜਾ ਹੈ ਉਹ ਉੱਥੇ ਘੜਿਆ ਜਾਂਦਾ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ ਸੁਧ। ਅੱਗੇ ਫਿਰ ਕਰਮਖੰਡ ਸ਼ੁਰੂ ਹੋ ਜਾਂਦਾ, ਕਰਮਖੰਡ ਕੀ ਬਾਣੀ ਜੋਰ। ਇੱਥੋਂ ਤੱਕ ਸਰਮਖੰਡ ਦੀ ਪਰਿਭਾਸ਼ਾ ਹੈ ਇਸ ਪੌੜੀ ਵਿੱਚ। ਹੁਣ ਦੇਖਣਾ ਇਹ ਹੈ ਕਿ ਇਹ ਚਾਰੋਂ ਚੀਜ਼ਾਂ ਸੂਖਸ਼ਮ ਮੇਰੇ ਮਾਲਕ ਨੇ ਆਪਣੇ ਹੱਥ ਰੱਖ ਲਈਆਂ ਨੇ। ਸਾਡਾ ਦੁਖਾਂਤ ਕੀ ਹੈ ਕਿ ਅਸੀਂ ਹਰ ਚੀਜ਼ ਜਿਹੜੀ ਰੱਬ ਦੇ ਹੱਥ ਹੈ, ਮਾਲਕ ਦੇ ਹੱਥ ਹੈ ਨਾ, ਉਹਨੂੰ ਆਪਣੀ ਮੁੱਠੀ ਵਿੱਚ ਕਰਨਾ ਚਾਹੁੰਦੇ। ਲੋ ਫਰਕ ਇਹ ਨਹੀਂ ਹੈ, ਅੱਜ ਦਾ ਦੁੱਖਾਂ 'ਤੇ ਹੈ। ਉਹ ਕਹਿੰਦਾ ਬੁੱਧੀ ਮੇਰੀ ਹੈ, ਮਤ ਮੇਰੀ ਹੈ, ਫੈਸਲੇ ਮੇਰੇ ਨੇ, ਜੋ ਮੈਂ ਚਾਹਾਂਗਾ ਮੈਂ ਕਰਾਂਗਾ। ਰੱਬ ਨੂੰ ਇਹ ਗੱਲ ਪ੍ਰਵਾਨ ਨਹੀਂ। ਸਾਡੀ ਰੱਬ ਤੋਂ ਦੂਰੀ ਕਿਹੜੀ ਗੱਲ ਦੀ? ਗੁਰੂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਜਬ ਹਮ ਹੋਤੇ, ਜਬ ਹਮ ਹੋਤੇ ਤਬ ਤੂੰ ਨਾਹੀ, ਤੂੰ ਕਰਤਾ ਕਰਨਾ ਮੈਂ ਨਾਹੀ। ਕਰਤਾ ਕਰਨਾ ਤਾਂ ਉਹ ਸੀ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਲ ਕੋਈ। ਕਰਤਾ ਕਰਨ ਤਾਂ ਉਹ ਸੀ, ਮੈਂ ਨਹੀਂ ਸਾਂ, ਤੂੰ ਕਰਤਾ ਕਰਨਾ ਮੈਂ ਨਾਹੀਂ। ਕਹਿਣ ਲੱਗੇ, ਪਰ ਮਨੁੱਖ ਨੇ ਆਖਿਆ ਨਹੀਂ ਮੈਂ ਵੀ ਕਰ ਸਕਣਾ, ਮੈਂ ਵੀ ਕਰ ਸਕਣਾ।
ਗੁਰੂ ਨੇ ਬਾਣੀ ਚ ਹਰ ਗੱਲ ਦਾ ਜਵਾਬ ਨਾਲ ਨਾਲ ਦਿੱਤਾ। ਕਹਿਣ ਲੱਗੇ ਜਬ ਇਹ ਜਾਣੇ ਮੈਂ ਕਿਛ ਕਰਤਾ, ਇਹ ਜੋ ਕਹਿਣ ਲੱਗ ਪਿਆ ਵੀ ਮੈਂ ਵੀ ਕੁਝ ਕਰ ਸਕਦਾ। ਗੱਲ ਤੇ ਇਹ ਸੀ ਵੀ ਤੂੰ ਕਰਤਾ ਕਰਨਾ ਮੈਂ ਨਾ ਹੀ, ਔਰ ਨਾਲ ਹੀ ਫੈਸਲਾ ਸੀ ਜਾ ਹੋਂ ਕਰੀ ਨਾ ਹੋਈ। ਜੇ ਆਖਾਂ ਕਿ ਮੈਂ ਕੁਝ ਕਰ ਸਕਣਾ ਬਿਲਕੁਲ ਨਹੀਂ ਹੋਵੇਗਾ। ਤੂੰ ਕਰਤਾ ਕਰਨਾ ਮੈਂ ਨਾ ਹੀ, ਜਾਂ ਹੋਂ ਕਰੀ ਨਾ ਹੋਈ। ਕਹੋ ਮਾਨਖ ਤੇ ਕਿਆ ਹੋਇਆ ਵੈ, ਦੱਸ ਤੂੰ ਕੀ ਕਰ ਸਕਣਾ। ਪੰਚ ਤੱਤ ਕਰ ਤੂੰ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕੁਛ ਕੀਤਾ ਹੋਵੇ। ਕਹਿਣ ਲੱਗੇ ਦੱਸ ਤੂੰ ਕੀ ਕਰ ਸਕਣਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲੱਗ ਗਰਭ ਜੋਨ ਮੈਂ ਫਿਰਤਾ। ਪਹਿਲੇ ਵੀ ਆਖਿਆ ਜਬ ਲੱਗ ਜਾਣੇ ਮੁਝ ਤੇ ਕਛ ਹੋਏ, ਤਬ ਇਸ ਕੋ ਸੁਖ ਨਹੀਂ ਕੋਏ। ਇਹਦੇ ਦੁੱਖਾਂ ਦਾ ਕਾਰਨ ਕੀ, ਇਹਦੀਆਂ ਪਰੇਸ਼ਾਨੀਆਂ ਦਾ ਕਾਰਨ ਕੀ? ਕਿਉਂਕਿ ਇਹ ਕਹਿੰਦਾ ਵੀ ਮੇਰੀ ਬੁੱਧੀ ਹੈ, ਮੇਰੀ ਮਤ ਹੈ, ਮੇਰੇ ਵਿਚਾਰ ਨੇ, ਮੇਰੇ ਕਰਮ ਨੇ, ਮੈਂ ਕੁਝ ਕਰ ਸਕਣਾ। ਲਓ ਇਹ ਆ ਗਿਆ ਮੈਂ ਤੇ ਗੁਰੂ ਨੇ ਇਹੋ ਕਹਿਤਾ, ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਆ ਫੈਸਲਾ ਸੀ, ਪਰ ਇਹ ਖਲੋਤਾ ਮੈਂ ਤੇ ਕਹਿੰਦਾ ਨਹੀਂ ਮੈਂ ਹੀ ਸਭ ਕੁਛ ਕਰ ਸਕਣਾ। ਇੱਥੋਂ ਦੁਖਾਂਤ ਪੈਦਾ ਹੋਇਆ। ਹੁਣ ਉਸ ਦੁਖਾਂਤ ਕਰਕੇ ਹੀ ਇਹ ਵਿਪਤਾ ਵਿੱਚ ਇਹਦੇ ਕਰਮ ਮਾੜੇ ਨੇ, ਅਤੇ ਉਸੇ ਦੁਖਾਂਤ ਕਰਕੇ ਹੀ ਇਹਨੂੰ ਸਜ਼ਾਵਾਂ ਮਿਲਦੀਆਂ ਨੇ। ਕਿਉਂਕਿ ਜੇ ਮੈਂ ਕੁਝ ਕਰਨਾ ਤਾਂ ਫਿਰ ਸਜ਼ਾ ਵੀ ਮੈਨੂੰ ਮਿਲਣੀ। ਜੇ ਅਦਾਲਤ ਵਿੱਚ ਜਾ ਕੇ ਕੋਈ ਦੋਸ਼ੀ ਮੰਨ ਜਾਏ ਕਿ ਮੈਂ ਕੁਝ ਕਰਨਾ, ਇਹ ਮੈਂ ਕੀਤਾ, ਸਜ਼ਾ ਤਾਂ ਮਿਲੇਗੀ। ਇਹ ਕਹਿਣ ਮੁੰਡੋ ਹੀ ਕਹੀ ਜਾਂਦਾ ਮੈਂ ਕਰਨਾ। ਪਰ ਬਾਬਾ ਕਬੀਰ ਜੀ ਨੇ ਇੱਥੇ ਬੜੇ ਸੋਹਣੇ ਲਫ਼ਜ਼ ਕਹਿਣ ਲੱਗੇ, ਮੈਨੂੰ ਅਦਾਲਤ ਕੀ ਕਰੇਗੀ ਧਰਮਰਾਜ ਦੀ। ਲਓ ਕਬੀਰ ਜੀ ਦੇ ਸਲੋਕ, ਬਾਬਾ ਕਬੀਰ ਕਹਿੰਦਾ ਧਰਮਰਾਜ ਦੀ ਅਦਾਲਤ ਮੈਨੂੰ ਕੀ ਕਰੇਗੀ? ਮੇਰਾ ਤ੍ਰਿਸਕਾਰ, ਮੇਰਾ ਦੁਖਾਂਤ, ਮੇਰਾ ਕਿਸੇ ਕਿਸਮ ਦੀ ਮੇਰੀ ਬਿਪਤਾ ਦਾ ਮੈਨੂੰ ਡਰ ਕੋਈ ਨਹੀਂ, ਕਿਉਂਕਿ ਜਮ ਜਿਹੜਾ ਹੈ ਉਹ ਮੈਨੂੰ ਤ੍ਰਿਸਕਾਰ ਨਹੀਂ ਕਰ ਸਕਦਾ, ਮੇਰੇ ਤੋਂ ਨਫ਼ਰਤ, ਮੇਰੇ ਮੈਨੂੰ ਕੋਈ ਸਜ਼ਾ ਨਹੀਂ ਦੇ ਸਕਦਾ। ਤ੍ਰਿਸਕਾਰ ਦਾ ਮਤਲਬ ਹੁੰਦਾ ਹੈ ਸਜ਼ਾ ਦੇਣੀ ਜਾਂ ਦੂਰ ਕਰਨਾ, ਟੱਕਣਾ। ਮੇਰਾ ਤ੍ਰਿਸਕਾਰ ਨਹੀਂ ਕਰ ਸਕਦਾ, ਕਿਉਂ? ਕਿਉਂ? ਕਿਉਂਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ। ਲਓ ਆ ਬਚਨ ਦਾ ਤਰੀਕਾ। ਬਾਬਾ ਕਬੀਰ ਜੀ ਦੇ ਸਲੋਕ ਵਿੱਚ ਇੱਕ ਵਿੱਚ ਇੱਕ ਬੜਾ ਸੋਹਣਾ ਫੈਸਲਾ ਆ ਗਿਆ। ਕਹਿਣ ਲੱਗੇ ਜੇ ਮੈਂ ਆਖਾਂ ਮੁਝ ਤੇ ਕੁਛ ਹੋਏ, ਮੈਂ ਕਰ ਸਕਣਾ, ਫਿਰ ਤਾਂ ਸਜ਼ਾ ਵੀ ਮੈਨੂੰ ਮਿਲੇਗੀ, ਕਿਉਂਕਿ ਮੈਂ ਕੀਤਾ, ਦੋਸ਼ੀ ਮੈਂ ਹਾਂ। ਹੁਣ ਜੇ ਜਮ ਵੀ ਮੇਰੇ ਸਾਹਮਣੇ ਆਵੇ ਤੇ ਉਹ ਆਖੇ ਵੀ ਮੈਂ ਕਬੀਰ ਨੂੰ ਕੋਈ ਸਜ਼ਾ ਦਿਆਂ ਤੇ ਨਹੀਂ ਦੇ ਸਕਦਾ, ਕਿਉਂਕਿ ਮੈਂ ਤੇ ਕੁਝ ਕੀਤਾ ਹੀ ਨਹੀਂ, ਜੋ ਕੁਛ ਕੀਆ ਸੋ ਹਰ ਕੀਆ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਜੋ ਕੁਛ ਕੀਆ ਸੋ ਹਰ ਕੀਆ ਪਹਿਓ ਕਬੀਰ ਕਬੀਰ। ਐਵੇਂ ਲੋਕ ਕਬੀਰ ਕਬੀਰ ਕਰੀ ਜਾਂਦੇ ਨੇ, ਮੈਂ ਤਾਂ ਕੁਝ ਕੀਤਾ ਹੀ ਨਹੀਂ, ਨਾ ਮੈਂ ਕਰਨ ਜੋਗਾ। ਲਓ ਬੜੀ ਖੂਬਸੂਰਤ ਸੇਧ ਦਿੱਤੀ ਨੇ। ਕਹਿਣ ਲੱਗੇ ਕਬੀਰ ਮੇਰੀ ਬੁੱਧ ਕਾ, ਮੇਰੀ ਸੋਚ, ਮੇਰੀ ਬੁੱਧੀ, ਮੇਰੇ ਫੈਸਲੇ, ਜਿਹਦੇ ਤੋਂ ਪੈਦਾ ਹੋਣ ਵਾਲੇ ਕੋਈ ਕਰਮ, ਉਹਨਾਂ ਨੂੰ ਜਮ ਵੀ ਆ ਜਾਏ ਸਾਹਮਣੇ ਤੇ ਦੁਰਕਾਰ ਨਹੀਂ ਸਕਦਾ, ਕੋਈ ਸਜ਼ਾ ਨਹੀਂ ਦੇ ਸਕਦਾ, ਮਾੜਾ ਨਹੀਂ ਆਖ ਸਕਦਾ। ਕਿਉਂਕਿ ਮੈਂ ਤੇ ਇੱਕ ਗੱਲ ਸਮਝਣਾ, ਜਿਨ ਇਹ ਜਮੂਆ ਸਿਰ, ਜਿਨੇ ਉਹਨੂੰ ਪੈਦਾ ਕੀਤਾ, ਮੈਂ ਤੇ ਉਹਦਾ ਤੇ ਉਹਦੇ ਹੁਕਮ ਵਿੱਚ ਆ, ਮੈਂ ਆਪਣੀ ਮਰਜ਼ੀ ਨਾਲ ਕੁਝ ਕਰਦਾ ਹੀ ਨਹੀਂ। ਜੋ ਬੁਲਾਉਂਦਾ ਬੋਲਣਾ, ਜੋ ਕਰਾਉਂਦਾ ਕਰਨਾ। ਜਿਸ ਦਿਨ ਮਨੁੱਖ ਇਉਂ ਮਾਲਕ ਦੇ ਸਾਹਮਣੇ ਸਮਰਪਣ ਹੋ ਜਾਂਦਾ ਕਿ ਮੈਂ ਤੇ ਕੁਝ ਵੀ ਨਹੀਂ ਕਰਦਾ,
उस तो बाद इनके सारे दोष खत्म हो जाते हैं। मैं तो कुछ किया ही नहीं। बाबा कबीर कहते हैं, कबीर मेरी बुद्धि का जमना करे त्रिस्कार। नहीं दुर्कार से कला क्यों जिन ए जमुआ सिरजिया जिन ए जमुआ सिरजिया सो जपया परवरदिगार। मेरी बुद्ध भी उन्हें मैनू दिती है, उन्दे विच मत भी गुरु ने टिकाई है। गुरु को पुछो मालिक को पुछो, मैं ते कुछ भी नहीं हाँ किछ नहीं एक है ओही। मैं ते कुछ भी नहीं, जाके गुरु को पुछो रब को पुछो। मेरे नू किसे चीज दा पै नहीं, पर पै ताई नहीं क्योंकि मैं अपने आप विच ही हां नहीं। जिन्नी देर मैं ते मेरी टिकी हुई है ना उन्नी देर सजा याफ्ता भी तू है। जिस दिन तू मैं मेरी मिटा देती, जब आपा पर का मिट गया, जत देखा तत तू। इसलिए फिक्र कोई नहीं, जिन्हें जमुआ सिरजिया सो जपिया परवरदिगार। मैं तो उसनू जपन वाला उन्दे हुकम विच रहन वाला जिन्हें जमनू पैदा किया है, इसलिए मैनू कोई डर नहीं। पर अगले पासे जपन का सवाल पैदा होया है, किन्नू जपिया। कबीर कस्तूरी बहया। इतने मैं तां रुकना चाहता सा क्योंकि शब्दावली नू समझना जरूरी है। इतने भुलेखा पैन लग पैंदा है जदों असीं कबीर लफज नू वरतने हां। कबीर कस्तूरी बहया, भवर भय शबदास खोरे कबीर कस्तूरी हो गया। उन्दे कोई दास, उन्दे चेले, कोई उन्दे संगी, ओ भवरे बन गए। इत्थे कबीर तो भाव है वड्डा, जेड़ा वड्डा अकाल पुरख नूं गुरु नानक ने आख्या। गुरु नानक पातशाह जी दा शब्द है राग तलंग विच, जिस विच कहंदे ने यक अर्ज गुफ्तम पेश तो दार गोश कुन करता। गुरु नानक पातशाह जी दा शब्द है। मैं एक अरदास मेरे मालिक तेरे अगे करना, ध्यान नाल सुन। यक अर्ज गुफ्तम पेश तो दार, फारसी दा शब्द है, गुरु नानक पातशाह जी ने बोली फारसी है। यक अर्ज गुफ्तम पेश तो दरगोश कुन करतार। अगले पासे कहंदे मैं किंदे अगे अरदास कर रहा। हक्का, हक्का दा मतलब है रब, खुदावंद अल्लाह ताला। क्योंकि हक लफज जेड़ा है अल्लाह ली वरतदे इस्लाम विच। कई थावां ते होर भी ये शब्द आया है कि हक जेड़ा है वो स्याम मूर्त विच नहीं, हक सच खालक खालक म्याने। ये दूजा शब्द है, उते सिर्फ हक लफज नूं मैं स्पष्ट करना चाहना। हक सच खालक खालक म्याने स्याम मूर्त ना है।
ਕਿਸੇ ਕਿਸ਼ਨ ਦੀ ਮੂਰਤੀ ਵਿੱਚ ਨਹੀਂ ਰੱਬ ਰਹਿੰਦਾ, ਉਹ ਤਾਂ ਖਲਕਤ ਵਿੱਚ ਰਹਿੰਦਾ। ਉਹ ਸੱਚ ਹੈ ਅਤੇ ਖਲਕਤ ਵਿੱਚ ਰਹਿੰਦਾ, ਦੁਨੀਆਂ ਦੇ ਹਰ ਹਿਰਦੇ ਵਿੱਚ ਬੈਠਾ ਹੈ। ਹੱਕ ਸੱਚ ਖਾਲਕ ਖਲਕ ਮਿਆਨੇ, ਸ਼ਿਆਮ ਸੂਰਤ ਸ਼ਿਆਮ ਮੂਰਤ ਨਾ। ਹੁਣ ਇੱਥੇ ਵੀ ਹੱਕਾ ਹੈ, ਇਹ ਖੁਦਾਵੰਦ ਇਹ ਅੱਲਾ ਤਾਲਾ ਹੱਕਾ ਕਬੀਰ, ਇੱਥੇ ਲਫ਼ਜ਼ ਕਬੀਰ ਆ ਗਿਆ। ਹੱਕਾ ਕਬੀਰ ਕਰੀਮ ਤੂੰ, ਹੇ ਅੱਲਾ ਤਾਲਾ ਖੁਦਾਵੰਦ ਤੂੰ ਬੜਾ ਵੱਡਾ ਹੈ। ਇੱਥੇ ਕਬੀਰ ਦਾ ਅਰਥ ਹੈ ਵੱਡਾ, ਤੂੰ ਬੜਾ ਵੱਡਾ ਹੈ, ਤੂੰ ਬੜੀਆਂ ਰਹਿਮਤਾਂ ਕਰਨ ਵਾਲਾ ਹੈ। ਕਰੀਮ ਹੈ, ਕਰੀਮ ਦਾ ਮਤਲਬ ਰਹਿਮਤ ਕਰਨ ਵਾਲਾ, ਕਰਮ ਕਰਨ ਵਾਲਾ। ਕਬੀਰ ਦਾ ਮਤਲਬ ਵੱਡਾ, ਕਰੀਮ ਦਾ ਮਤਲਬ ਰਹਿਮਤ ਕਰਨ ਵਾਲਾ, ਕਰਮ ਕਰਨ ਵਾਲਾ। ਬੇਐਬ ਦਾ ਮਤਲਬ ਗੁਨਾਹਾਂ ਤੋਂ ਰਹਿਤ। ਪਿਛਲੇ ਦਿਨਾਂ 'ਚ ਵੀ ਗੱਲ ਆਈ ਸੀ, ਜਦੋਂ ਮਸਲਾ ਆਇਆ ਸੀ ਨਾ ਬਚਿੱਤਰ ਨਾਟਕ ਦਾ, ਉਦੋਂ ਵੀ ਆਇਆ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਤਾਂ ਵਾਰ ਵਾਰ ਨਿਰੰਕਾਰ ਨੂੰ ਅੱਲਾ ਤਾਲਾ ਨੂੰ ਬੇਐਬ ਆਖ ਰਿਹਾ ਹੈ। ਉਹਦੇ 'ਚ ਕੋਈ ਐਬ ਨਹੀਂ, ਕੋਈ ਗੁਨਾਹ ਨਹੀਂ। ਉਹ ਪਵਿੱਤਰ ਹੈ, ਨਿਰਮਲ ਨਿਰਮਲ, ਸੁੱਚਾ ਸੁੱਚਾ, ਸੂਚੋ ਸੂਚਾ, ਸੂਚੋ ਸੂਚਾ, ਸੁੱਚਾ ਹੈ, ਉਹ ਨਿਰਮਲ ਹੈ। ਪਰ ਬਚਿੱਤਰ ਨਾਟਕ ਆਖਦਾ ਤੂੰ ਗੁਨਾਹ ਕਰਨ ਵਾਲਾ ਹੈ, ਤੂੰ ਸ਼ਰਾਬ ਪੀਣ ਵਾਲਾ ਹੈ, ਤੂੰ ਉਹ ਕੰਮ ਵੀ ਕਰਨਾ ਹੈ ਜਿਹਦੇ ਨਾਲ ਜਿਹੜੇ ਨਿੰਦਣੇ ਨੇ, ਨਿੰਦਿਆ ਵਾਲੇ ਨੇ। ਅਤੇ ਗੁਰੂ ਇੱਥੇ ਗੁਰੂ ਨਾਨਕ ਪਾਤਸ਼ਾਹ ਵੀ ਰੱਬ ਨੂੰ ਖੁਦਾਵੰਦ ਨੂੰ ਮੁਖਾਤਬ ਕਰਦਿਆਂ ਬੇਐਬ ਲਫ਼ਜ਼ ਵਰਤ ਰਹੇ ਨੇ, ਤੇਰੇ ਵਿੱਚ ਕੋਈ ਐਬ ਨਹੀਂ, ਤੇਰੇ ਵਿੱਚ ਕੋਈ ਕਮੀ ਨਹੀਂ। ਹੱਕਾ ਕਬੀਰ ਕਰੀਮ ਤੂੰ, ਬੇਐਬ ਪਰਵਰਦਿਗਾਰ ਤੂੰ ਰਹਿਮਤ ਕਰਨ ਵਾਲਾ ਹੈ, ਤੂੰ ਐਬ ਤੋਂ ਗੁਨਾਹ ਤੋਂ ਰਹਿਤ ਹੈ, ਪਵਿੱਤਰ ਹੈ। ਫਿਰ ਕਹਿਣ ਲੱਗੇ ਤੂੰ ਪਰਵਰਦਿਗਾਰ ਹੈ, ਦੁਨੀਆਂ ਨੂੰ ਰੋਜ਼ੀ ਦੇਣ ਵਾਲਾ ਹੈ। ਮੈਂ ਤੇਰੇ ਅੱਗੇ ਅਰਜ਼ ਕਰਦਾ। ਹੁਣ ਇੱਥੇ ਲਫ਼ਜ਼ ਕਬੀਰ ਆ ਗਿਆ ਵੱਡਾ, ਤੇ ਬਾਬਾ ਕਬੀਰ ਜੀ ਨੇ ਇੱਥੇ ਲਫ਼ਜ਼ ਆਪਣੇ ਆਪ ਨੂੰ ਮੁਖਾਤਬ ਕਰਕੇ ਨਹੀਂ ਆਖਿਆ ਕਿ ਕਬੀਰ ਕਸਤੂਰੀ ਭਇਆ ਬਵਰ ਭਾਏ ਸਬਦਾਸ। ਕਹਿੰਦਾ ਹੈ ਉਹ ਮਾਲਿਕ ਜਿਹੜਾ ਕਬੀਰ ਵੱਡਾ ਹੈ ਉਹ ਕਸਤੂਰੀ ਬਣ ਗਿਆ, ਅਤੇ ਦਾਸ ਉਹਦੇ ਭਗਤ ਜਿਹੜੇ ਨੇ ਉਹ ਸਾਰੇ ਭਵਰੇ ਬਣ ਗਏ। ਕਬੀਰ ਕਸਤੂਰੀ ਭਵਰ ਭੈ ਸਭ ਦਾਸ, ਕਿਉਂਕਿ ਪਹਿਲੇ ਸਲੋਕ ਵਿੱਚ ਇਹ ਆਖ ਰਹੇ ਨੇ ਕਿ ਮੈਂ ਉਹਨੂੰ ਸਿਮਰਨ ਕਰਨਾ, ਮੈਂ ਉਸੇ ਦਾ ਉਪਾਸ਼ਕ ਹਾਂ, ਇਸ ਲਈ ਜਮ ਮੇਰਾ ਕੁਛ ਨਹੀਂ ਵਿਗਾੜ ਸਕਦੇ। ਜਿਹਨੇ ਇਹ ਜੰਮੂਆਂ ਸਿਰਜਿਆ ਸੋ ਜਪਿਆ ਪਰਵਦਗਾਰ, ਮੈਂ ਉਹਨੂੰ ਜਪਣ ਵਾਲਾ। ਅਤੇ ਇੱਥੇ ਹੁਣ ਸਪਸ਼ਟ ਕਰ ਰਹੇ ਨੇ ਕਿਹਨੂੰ ਜਪਣ ਵਾਲਾ। ਕਹਿਣ ਲੱਗੇ ਉਹ ਭਲੇ ਉਹ ਮਾਲਿਕ ਜਿਹੜਾ ਨਿਰੰਕਾਰ ਕਸਤੂਰੀ ਰੂਪ ਬਣ ਗਿਆ, ਉਹਦੇ ਅਸੀਂ ਸਾਰੇ ਦਾਸ ਭਵਰ ਰੂਪ ਹਾਂ। ਸਾਰੇ ਦਾਸ ਸਾਰੇ ਭਗਤ ਜਨ ਉਹਦੇ ਭਵਰ ਰੂਪ ਹਾਂ, ਅਤੇ ਜਿਉਂ ਜਿਉਂ ਉਹਨੂੰ ਜਪਨੇ ਹਾਂ, ਜਿਉਂ ਜਿਉਂ ਭਗਤ ਕਬੀਰ ਕੀ, ਜਿਵੇਂ ਜਿਵੇਂ ਕਬੀਰ ਦੀ ਰੱਬ ਦੀ ਭਗਤੀ ਕਰਦੇ ਨੇ, ਤਿਉਂ ਤਿਉਂ ਰਾਮ ਪ੍ਰਭੂ ਸਾਡੇ ਹਿਰਦੇ ਵਿੱਚ ਆ ਵੱਸਦਾ ਹੈ। ਅਤੇ ਜੇ ਉਹ ਮੇਰੇ ਹਿਰਦੇ ਵਿੱਚ ਵੱਸਦਾ ਹੋਵੇ ਤਾਂ ਮੈਨੂੰ ਜਮ ਕੀ ਸਜ਼ਾ ਦੇ ਸਕੇਗਾ। ਕਹਿਣ ਲੱਗੇ ਕਬੀਰ ਕਸਤੂਰੀ ਭਵਰ ਭੈ ਸਭ ਦਾਸ, ਜਿਉਂ ਜਿਉਂ ਭਗਤ ਕਬੀਰ ਕੀ, ਜਿਉਂ ਜਿਉਂ ਭਗਤ ਕਬੀਰ ਕੀ,
त्यों त्यों राम ने वास मेरी बुद्ध को कबीर मेरी बुद्ध का जमना करे त्रिसता जमना करे त्रिसका जमुआ सृजया जिनके जमुआ सृजया सुजपिया परवरदेगा जपुआ परवरदेगा मेरी बुद्ध का मेरी बुद्ध का मेरी बुद्ध का बस सिख मत सब बुद्ध तुम्हारी क्योंकि तेरे ही शर्मखंड विच इकड़ी गई है इनू संसार दे किसे होर खंड किसे होर कॉलेज किसे होर यूनिवर्सिटी तो मैं नहीं लिया मैं तेरे को लिया है ते जो बुलावो त्यों नानक दास बोले जो तू मत दित्ती है जो तू बुद्ध दित्ती है सिख मत सब बुद्ध तुम्हारी तुझ बिना वर ना जाना मेरे साहिब गुण गावा नित तेरे तेरे कोलो मत बुद्ध लई है उंदे अनुसार जीव रहा इसलिए मैनू बेफिक्र है जम भी मेरी बुद्धि नू तिरस्कार नहीं कर सकता क्योंकि मैं कुछ भी नहीं जो कुछ करा रहा है वो करन कारण प्रभु एक है दूसर ना ही कोई नानक तिस बलिहार ने जल थल मैयल सोए इन शब्दों नाल खिमांदा जा चुका फतेह बुलाओ वाहेगुरु जी का खालसा वाहे